19वीं पौड़ी च महाराज गुरु नानक देव जी बख्शिश कर रहे ने। सिद्धा ने बेनती की है, महाराज वो वाहिगुरु जो परमात्मा सर्वव्यापक परिपूर्ण है, उदे नाम किन्ने क ने, अदे उदे मंता करन वाले किन्ने क थान है, इन्हां दा कोई अंत है? ता सतगुरु महाराज सच्चे पातशाह फरमाउण लगे, असंख नाव। कल भी बेनती कीती सी कि 10, 20, 100, 1000, 1,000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 
नील पद्म संख तक गिनती जाती है। जो गिनती संख ते चली जाती है उथे मुक जाती ते असंख लग जाता अखर उदो। असंख का मतलब है अणगिणत नाव। वाहेगुरु के अणगिणती नाम ने अणगिणती बंदे जपण वाले ने, क्योंकि असल विच वाहेगुरु दा मुख जिहड़ा विशा है वह किस तरह का है। महाराज कहिंदे ने साचा साहिब साच नाए भाख्या भाव अपार। अपार पारावार तो रह जो परमात्मा है उहदा नाम जिन्हां ने भाख्या तो भाव उच्चारण किया भाव प्रेम नाल। हुण प्रेम नाल कईआं ने परमात्मा दा कोई नाम लिया, किसी ने कोई नाम लिया, किसी ने कोई नाम लिया। असल विच परमात्मा मुख दी आवाज तां श्रवण करदे ही ने, पर दिल दी भावना नूं पहलां लैंदे ने कि दिल दे अंदर दी भावना किन्नी तीबरता वाली है, किन्ना प्यार है। साच कहो सुन लिहो सब है जिन प्रेम की ओ तिन ही प्राप्त पायो। इस करके महाराज कहिंदे ने नाम तां पई उहदे अणगिणती ने असंख थाव। हुण कई लोग किसी थां ते मंनदे, कोई मंदरां च मंनदा, कोई मसीतां च, कोई गुरु घरां दे विच मंनदा, चर्चां दे विच लोकी गौड़ कहिंदे ने, उहनूं नाम भी वक्खरे लैंदे ने। उहदे तरां तरां दे नाम ने, अलग अलग थां ने। इह सारी धरती दे उत्ते जीव ममता पा के बैठे ने, मेरा घर है मेरा घर है, पर असल विच उहदी मेहर नाल ही आपां बैठे हां अपने घरां दे विच। नहीं तां इह धरती सारी परमात्मा दी है। कबीर सगली धरती साध की, सारी धरती नाम जपण लई साध संगत लई साधुआं महात्मा लई बनाई। वाहेगुरु की कृपा नाल आपां जे प्रसाद बसै सुख मंदर तिसै ते आए सदा मन अंदर। जेडे अपने को घर दिते हुए वाहेगुरु ने, सारे वाहेगुरु दे घर ने। शरीर रूप घर भी वाहेगुरु दे बख्शिया होया है, अते शरीर रूप घर विच वाहेगुरु आप ही बैठे ने, अते शरीर दा एक नौ रखिया होया है। उस नौ दी होमे विच जीव है। तू मैनु जानदा नहीं मेरा की नौ है, इसे होमे विच है जीव। वास्तव दे विच महाराज कहिंदे ने असंख अणगिणती नौ ने, अणगिणती थां ने परमात्मा दे। जिवें शेषनाग बारे महाराज दसवें पातशाह कहिंदे ने, शेषनाग सिर सहस बनाई, हजार तां सिर ही है उहदा, द्वैस हंस रसना सुहाई। 2000 उहदी जबान होगी। रटत अब लगे नाम अपारा, तुमरो तउ न पावत पारा। इन्नी उहदे नाम ने, तो सर्व नाम कथा कवन कर्म नाम मरण सुमत। अगम अगम असंख लोह, लोह तो भाव प्रकाश। ਉਹ ਜੋ ਲੋਹ ਤੋਂ ਭਾਵ ਪ੍ਰਕਾਸ਼ ਨੂੰ ਪਰਮਾਤਮਾ ਮਨ ਕਰਕੇ ਅਗੰਮ ਹੈ, ਤਨ ਕਰਕੇ ਅਗੰਮ ਹੈ, ਸਰੀਰ ਕਰਕੇ ਵੀ, ਬਾਣੀ ਕਰਕੇ ਵੀ ਉਹ ਅਸੰਖ ਹੈ। ਕਿਉਂਕਿ ਮਨ ਬਾਣੀ ਸਰੀਰ ਦੀ ਗਮਤਾ ਹੁੰਦੀ ਪਹੁੰਚ, ਪਰਮਾਤਮਾ ਜੀ ਪਹੁੰਚ ਤੋਂ ਪਰੇ ਆਪਣੀ ਤੋਂ। ਕਿਉਂਕਿ ਮਨੁੱਖ ਨੂੰ ਆਪਣੀ ਬੁੱਧੀ ਤੇ ਇਸ ਤਰ੍ਹਾਂ ਮਾਣ ਹੈ ਜਿਵੇਂ ਇੱਕ ਗਲਾਸ ਵਿੱਚ ਪਾਣੀ ਭਰ ਦਈਏ ਪੂਰਾ ਨੱਕੋ ਨੱਕ, ਤੇ ਉਹ ਬੰਦਾ ਕਹੇਗਾ ਕਿ ਗਲਾਸ ਕਹੇਗਾ ਇਸ ਤੋਂ ਵੱਧ ਪਾਣੀ ਨਹੀਂ ਦੁਨੀਆਂ ਚ ਕਿਤੇ ਹੋ ਸਕਦਾ, ਕਿਉਂਕਿ ਗਲਾਸ ਦਾ ਆਕਾਰ ਹੀ ਉਨਾ ਕੁ ਹੈ।
पर जदों उन्हूं गलास नूं समुंदर कोल लियाईए ते देख के कहना भी इन्ना पानी मनुख दी बुद्धि तां इक चमचे दे पानी जिन्नी है अथवा एक बूंद जिन्नी ला लो बस ते हंकार समुंदर जिड्डा बुद्धि बूंद जिड्डी है। सो इसे करके वाहिगुरु दे दर्शन नहीं हुंदे क्योंकि मनुख नूं बुद्धि दी होमे बहुत ज्यादा 84 लाख जून दे विच बुद्धि जिहड़ी है सिर्फ मनुख नूं दित्ती परमात्मा ने इसे करके इहनूं अपने मन दे अंदर होमे ही बड़ी रहिंदी है कि मैं हां मैं हां। जदों कि सतगुरु महाराज सच्चे पातशाह नूं देख के सानूं समझ जाना चाहीदा कि समुंदर स्वरूप अकाल पुरख वाहिगुरु हन। सो प्रकाश रूप परमात्मा पिछे भी अगम सी हुण भी अगम है अगे आने वाले समय विच भी उन्हें अगम ही होना असंख क्योंकि असंख ही होना अणगिणत वाहिगुरु है। महाराज सच्चे पातशाह कहिंदे ने एक गम हुंदा खौफ खौफ तो रहत है परमात्मा सो इस करके बेअंत रूप करके कथन करदे ने परमात्मा नूं बहुत ही ज्यादा डूंघाई च नहीं जाना सिर्फ सधारण तौर पर इन्नी एक गल समझ लैनी बाणी पढ़दे आ जपजी साहब का पाठ करदे आ कि अणगिणत जाप ने उहदे अगिणत नौ ने अगिणत थां ने असंख कह सिर भार होए। इहदे विच दो विचारां करदे ने विद्वान एक तां उह कि अणगिणत कहना भी जिहड़ा ना उह भी पापां दा बोझ सिर ते आउंदा क्योंकि परमात्मा गिनती तो बाहर है गिनती करद्या करद्या जदों आदमी रुक जांदा ना तां कहिंदा अणगिणत गिनती की निगाह करके अणगिणत शब्द पैदा होया गिनती तो ही अणगिणत पैदा होया। हुण गिनती भी माया विच है ते अणगिणत अखर भी माया विच है इस करके यह द्वंदवाद है जिवें दिन है रात है सवेर है शाम है मनमुख है गुरमुख है जे एक अखर है एक ता दो भी है तीन भी है सौ भी है परमात्मा एक तो पिछे नूं भी है परमात्मा इन्हां गिणतियां मिणतियां दे विच नहीं। इस करके कहिंदे सिद्धां दी होमे नूं निवृत्त करन लई कहिंदे ने कि अणगिणत कहना भी सिर ते भार चढ़ाउण वाली गल हो जांदी है। सो इस करके जे बाणी अंदर महाराज ने उच्चारण किया ना गजी न मिनिया तोल न तुलिया पाचन शेर अढ़ाई कहिंदे एक बारी लून दी डली किसी ने समुंदर दे विच भेजी बहुत वड्डा डला लैके रस्से नाल बन के कई मीटर हजारां मीटर लंबा रस्सा लैके कि तू समुंदर दा अंत पा चिन्ना जदों भेजिया थले नूं हौली हौली लून विच ही खुर गया समुंदर दे भाव अंत पाउण वाला बंदा जदों परमात्मा दा अंत पाउण दा जतन करदा तू तू करता तू हुआ मुझ मैं रहा ना हूं। इस करके महाराज सच्चे पातशाह कहिंदे ने परमात्मा है सर्वात्म है आत्म बस है जस के जस है जिहा जिहा उह परमात्मा वैसा उही है वाहिगुरु जाने को कैसा। हुण कहिंदे ने इक उह ने जिहड़े सिर ते औंक है कि हंकार विच आ के भार चक लैंदे ने असल विच परमात्मा नूं की पाउंदा निम्रता नाल भोले सुभाव नाल अणजाण पुणे विच कोई कुछ कह भी जे जांदा उह उहदा इस गल दे उत्ते इतराज नहीं करदे कहिंदे कोई नहीं भोले सुभाव वाला कहिंदा तां भावना नाल गोविंद भाऊ भगत दा भुखा क्योंकि उह बंदा कहिंदा मैं तां जी विद्वान नहीं कोई विद्या नहीं आउंदी मैं तां महाराज जी वैसे शरदा नाल ही कहा कहिंदे इह ठीक है मंजूर है पर एक बंदा अपनी विद्या दी होमे करके कहिंदा मैं उहदा अंत पा सकदा हां वाहिगुरु इन्नी दूर है इन्नी गिनती इन्नी अगिणत है। सो महाराज कहिंदे जे कोई गिनती द्वारा कोशिश करदा गावै को विद्या विखम विचार विद्या दे औखे विचारां द्वारा कथन करन दा जतन करदा तदों उह तो कथन नहीं हो सकदा क्योंकि उहदे विच भी कोई ना कोई फेर दोष आ जांदा कोई ना कोई फेर दोष आ जांदा। सो जिन्हां ने कथा सुनी है पंच प्रमाण पौड़ी दी उहदे विच आया सिद्धां ने कहा धरती होर परै होर होर
महाराज सच्चे पातशाह ने उस फिर दोष गिने सी, चक्र का दोष है, प्राग लोप दोष है। महाराज जी ने सारे दोष गिण के जो विद्यावान लोगों को निरुत्तर कर दिता, तदों उन्होंने फिर सतगुरु को बेनती की, महाराज असी हुण चर्चा दे विच हार गए, असी तुहाडे अगे निरुत्तर हो गए। महाराज सच्चे पातशाह कहण लगे, पहला तो मन दे विच गल कढ दिओ कि धरती दे थले कोई बलद खड़ा, ਅਤੇ ਉਹਦੇ ਥੱਲੇ ਫੇਰ ਧਰਤੀ ਫੇਰ ਬਲਦ ਫੇਰ ਧਰਤੀ ਫੇਰ ਬਲਦ, ਇਹ ਕੋਈ ਚੱਕਰ ਨਹੀਂ ਹੈ। ਤੁਸੀਂ ਐਵੇਂ ਲੋਕਾਂ ਨੂੰ ਭੁਲੇਖੇ ਚ ਪਾਈ ਜਾਂਦੇ ਹੋ। ਅਸਲ ਵਿੱਚ ਧਰਤੀ ਨੂੰ ਆਸਰਾ ਦਿੰਦਾ ਧੌਲ ਧਰਮ ਦਇਆ ਕਪੂਤ ਸੰਤੋਖ ਤਾਪ ਰੱਖਿਆ ਜਿਨ ਸੂਤ, ਤਾਂ ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਅਸੰਖ ਕਹਿ ਹੈ ਸਿਰ ਭਾਰ ਹੋਏ, ਦੋ ਹਾਹੇ ਵੀ ਬੋਲਣੇ ਨੇ ਕਹਿ ਹੈ। ਹੁਣ ਐਸੇ ਵੀ ਲੋਕ ਨੇ ਇੱਕ ਮਹਾਤਮਾ ਰੱਬ ਦੇ ਪਿਆਰੇ ਜੰਗਲਾਂ ਦੇ ਵਿੱਚ ਜੋ ਸਿਰ ਦੇ ਭਾਰ ਹੋ ਕੇ ਸਿਰ ਪਰਨੇ ਹੋ ਕੇ ਪਰਮਾਤਮਾ ਦਾ ਨਾਮ ਕਹਿੰਦੇ ਨੇ, ਅਸੰਖ ਨਾਮ ਜਪਦੇ ਨੇ, ਅਸੰਖ ਹੀ ਮਹਾਤਮਾ ਨੇ, ਸ਼ਰਧਾ ਭਾਵਨਾ ਨਾਲ ਪਰਮਾਤਮਾ ਦਾ ਨਾਮ ਕਹਿੰਦੇ ਨੇ, ਉਹਨਾਂ ਦੇ ਸਿਰਾਂ ਦੇ ਉੱਤੇ ਜੋ ਪਾਪਾਂ ਦਾ ਭਾਰ ਸੀ ਉਹ ਸਿਰੇ ਕਹੀਏ ਲੰਬੀ ਹੋ ਜਾਂਦਾ, ਭਾਰ ਪਾਸੇ ਹੋ ਜਾਂਦਾ ਨਾਮ ਜਪਣ ਦੇ ਨਾਲ। ਕਈ ਮਹਾਤਮਾ ਸਿਰ ਭਾਰ ਜਿਵੇਂ ਕਹਿੰਦੇ ਨਾ, ਸਿਰ ਭਾਰ ਹੋ ਕੇ ਨਾਮ ਜਪਿਆ, ਕਪਾਲੀ ਆਸਣ ਲਾ ਕੇ ਅਣਗਿਣਤ ਪਰਮਾਤਮਾ ਦਾ ਨਾਮ ਜਪਦੇ ਨੇ। ਜਪਣ ਦਾ ਤਰੀਕਾ ਹੈ ਕਿ ਉਹ ਗ੍ਰਿਸਤੀਆਂ ਲਈ ਤਾਂ ਬੜਾ ਸੌਖਾ ਜਿਹਾ ਸਾਧਨ ਦੱਸਿਆ, ਗ੍ਰਿਸਤੀ ਨੇ ਆਪਣੀ ਕਿਰਤ ਕਰਨੀ ਹੈ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਨਾਮ ਜਪਣਾ। ਗ੍ਰਿਸਤੀ ਦੀ ਗੱਲ ਹੋਰ ਹੈ, ਪਰ ਸਾਧੂ ਦੀ ਗੱਲ ਹੋਰ ਹੈ, ਸੰਤ ਦੀ ਗੱਲ ਹੋਰ ਹੈ, ਬਿਹੰਗਮ ਜਿਹਨੇ ਨਾਲ ਵਿਕਾਰਾਂ ਤੇ ਵੀ ਕਾਬੂ ਪਾਉਣਾ। ਤੇ ਇਸ ਕਰਕੇ ਵਿਕਾਰਾਂ ਤੇ ਕਾਬੂ ਪਾਉਣ ਲਈ ਸਰੀਰਕ ਤੌਰ ਦੇ ਉੱਤੇ ਵੀ ਉਹਨੂੰ ਆਪਣੇ ਆਪ ਤੇ ਕੰਟਰੋਲ ਰੱਖਣ ਲਈ ਇਹ ਚੀਜ਼ਾਂ ਜਿਵੇਂ ਕਿ ਭਗਤੀ ਕਰਦਿਆਂ ਹੋਇਆ ਸਰੀਰਕ ਤੌਰ ਤੇ ਵੀ ਕਰਮ ਕਰਨਾ ਪੈਂਦਾ, ਆਪਣੀ ਆਪਣੀ ਮਰਜ਼ੀ ਹੈ ਇਨਸਾਨ ਦੀ। ਇਸ ਤਰ੍ਹਾਂ ਕਹਿਣ ਲੱਗੇ ਸਿੱਧ ਕਿ ਮਹਾਰਾਜ ਇਹ ਜੀਵ ਸੁਤੰਤਰ ਹੈ ਕਿ ਜਾਂ ਅਧੀਨ ਹੈ ਕਿਸੇ ਦੇ, ਜੇ ਸੁਤੰਤਰ ਹੈ ਤਾਂ ਦੁਖੀ ਕਿਉਂ ਹੁੰਦਾ, ਜੇ ਅਧੀਨ ਹੈ, ਪਤੰਤਰ ਅਧੀਨ ਨੂੰ ਕਹਿੰਦੇ ਅਧੀਨ ਹੈ, ਤਾਂ ਫਿਰ ਇਹ ਜੀਵ ਜਿਹੜਾ ਹੈ ਇਹ ਕਿਸ ਦੇ ਅਧੀਨ ਹੈ, ਇਹ ਦੱਸੋ ਕਿਰਪਾ ਕਰਕੇ। ਮਹਾਰਾਜ ਕਹਿੰਦੇ ਅਸਲ ਵਿੱਚ ਜੀਵ ਜਿਹੜਾ ਨਾ ਮਸਤਕ ਤੇ ਲਿਖੇ ਹੋਏ ਲੇਖਾਂ ਦੇ ਅਧੀਨ ਹੀ ਚੱਲਦਾ, ਸੁਤੰਤਰ ਹੈ ਜੀਵ ਕਰਮ ਕਰਨ ਨੂੰ। ਕਰਮ ਕਰਨ ਨੂੰ ਤੁਸੀਂ ਜਿੰਨੀ ਤੇਜ਼ ਮਰਜ਼ੀ ਗੱਡੀ ਭਜਾਓ ਸੜਕ ਤੇ, ਤੁਹਾਨੂੰ ਕੋਈ ਨਹੀਂ ਰੋਕਦਾ, ਪਰ ਜਦੋਂ ਸਪੀਡ ਤੋਂ ਵੱਧ ਗਿਆ ਕੰਮ ਫਿਰ ਉਸੇ ਵਕਤ ਪਤੰਤਰ ਭਾਵ ਅਧੀਨ ਹੋਣਾ ਪੈਂਦਾ, ਟਿਕਟ ਕੱਟੀ ਜਾਣੀ ਉੱਥੇ। ਇਸੇ ਤਰ੍ਹਾਂ ਹੀ ਕੋਈ ਕੰਮ ਕਰੋ ਮਾੜਾ ਚੰਗਾ, ਉਹਦੇ ਚ ਤਾਂ ਆਜ਼ਾਦੀ ਹੈ, ਕੋਈ ਬਾਂਹ ਨਹੀਂ ਫੜਦਾ ਕਿ ਮਾੜੇ ਕੰਮ ਕਰਨ ਵਾਲੇ ਦੀ। ਪਰ ਮਹਾਰਾਜ ਕਹਿੰਦੇ ਲੇਖ ਲਿਖਿਆ ਜਾਂਦਾ ਉਸੇ ਵਕਤ, ਲੇਖ ਲਿਖਣ ਵਾਲੀ ਸ਼ਕਤੀ ਅਕਾਲ ਪੁਰਖ ਦੀ ਗੁਪਤ ਹੈ, ਗੁਰਬਾਣੀ ਦੇ ਅੰਦਰ ਉਹਨਾਂ ਦਾ ਜ਼ਿਕਰ ਆਉਂਦਾ ਚਿੱਤਰ ਗੁਪਤ। ਬਹੁਤ ਸੂਖਮ ਚੀਜ਼ਾਂ ਨੇ ਜਿਹੜੀਆਂ ਚਿੱਤਰ ਸੱਜੇ ਪਾਸੇ ਮੋਢੇ ਤੇ ਬੈਠ ਕੇ ਦਿਨ ਦੇ ਸਾਰੇ ਕੰਮ ਲਿਖਦਾ, ਖੱਬੇ ਪਾਸੇ ਗੁਪਤ ਬੈਠਦਾ, ਰਾਤ ਦੇ ਸਾਰੇ ਕੰਮ ਲਿਖੀ ਜਾਂਦਾ। ਸੋ ਇਸ ਕਰਕੇ ਹਰ ਇੱਕ ਚੀਜ਼ ਸਾਡੀ ਨੋਟ ਹੁੰਦੀ, ਹਰੇਕ ਗੱਲ ਸਾਡੀ ਕੈਮਰੇ ਵਿੱਚ, ਪਰਮਾਤਮਾ ਜਾਣੀ ਜਾਣਨੇ ਸਭ ਸਾਡੇ ਹਰੇਕ ਚੀਜ਼ ਨੂੰ ਵਾਹਿਗੁਰੂ ਨੋਟ ਕਰਦੇ ਨੇ। ਭਾਵੇਂ ਆਪਾਂ ਕਹੀਏ ਕਿ ਆਹ ਗੱਲ ਮੇਰੀ ਕਿਸੇ ਨੂੰ ਨਹੀਂ ਪਤਾ, ਕਿਸੇ ਨੇ ਨਹੀਂ ਦੇਖਿਆ ਮੈਨੂੰ ਆਹ ਕਰਮ ਕਰਦੇ ਨੂੰ, ਮਹਾਰਾਜ ਕਹਿੰਦੇ ਨੇ ਅੰਦਰ ਬਹਿ ਕੇ ਪਾਪ ਕਮਾਵੈ ਸੋ ਚੌਂ ਕੁੰਡੀ ਜਾਣੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਘੱਟ ਘੱਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਘੱਟ ਘੱਟ ਕੇ ਪਟ ਪਟ ਕੀ ਜਾਣਨਾ, ਦਿਲਾਂ ਦਿਲਾਂ ਦੇ ਅੰਦਰ ਜਿਹੜੇ ਪਰਦੇ ਦੇ ਅੰਦਰ ਤਲਹੀਲ ਅੱਖਰ ਹੈ ਗੁਰਬਾਣੀ ਦਾ, ਡੂੰਘਾਈ ਵਿੱਚ ਪਰਦੇ ਚ ਇੱਕ ਗੁਪਤ ਗੱਲਾਂ ਜਿੱਥੇ ਸੰਸਕਾਰ ਵਸਦੇ ਨੇ। ਜ਼ਿੰਦਗੀ ਵਿੱਚ ਸਾਰੀਆਂ ਗੱਲਾਂ ਆਪਣੀਆਂ ਸਾਰਿਆਂ ਨੂੰ ਨਹੀਂ ਪਤਾ, ਅੰਦਰ ਸੰਸਕਾਰਾਂ ਵਾਲੇ ਥਾਂ ਤੇ ਨਿਗਾਹ ਮਾਰੀਏ, ਜਿੰਨੇ ਜ਼ਿੰਦਗੀ ਚ ਗੁਨਾਹ ਆਪਾਂ ਕੀਤੇ ਨੇ, ਲੁਕਵੇਂ ਵੀ ਕੀਤੇ ਨੇ, ਆਪਣੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ, ਉੱਥੇ ਸਾਰੇ ਆਪਾਂ ਤੋਂ ਪਤਾ ਹੀ ਹੈ ਵੀ ਆਪਾਂ ਕੀ ਕੀਤਾ ਅੱਜ ਤੱਕ। ਜਿਹੜੇ ਉਸ ਥਾਂ ਦੇ ਉੱਤੇ ਜਿੱਥੇ ਸਾਰੇ ਗੁਨਾਹਾਂ ਨੂੰ ਆਪਾਂ ਦੇਖਦੇ ਹਾਂ, ਤਲਹੀਲ ਸੰਸਕਾਰਾਂ ਵਾਲਾ ਥਾਂ, ਵਾਹਿਗੁਰੂ ਦੀ ਜੋਤ ਹੀ ਉੱਥੇ ਹੈ ਅਸਲ ਵਿੱਚ,
ਤੇ ਉਹਦੇ ਉੱਤੇ ਛੁਪਾ ਕਿਵੇਂ ਲੈਣਾ ਆਪਾਂ ਨੇ, ਆਪਣਾ ਗੁਨਾਹ ਕਿਵੇਂ ਛੁਪਾ ਲੈਣਾ। ਸਦ ਸੁਣਦਾ ਸਦ ਵੇਖਦਾ ਕਿਉਂ ਮੁਕਰ ਪਿਆ ਜਾਏ, ਕਿਉਂਕਿ ਜੋ ਮੈਂ ਬੋਲ ਰਿਹਾ ਇਹ ਅੰਦਰੋਂ ਜੋਤ ਹੀ ਤਾਂ ਬੋਲਦੀ ਹੈ, ਜੋ ਤੁਸੀਂ ਸੁਣ ਰਹੇ ਹੋ ਜੋਤ ਹੀ ਤਾਂ ਸੁਣ ਰਹੀ, ਜੋ ਕਰਮ ਕਰਦੇ ਹਾਂ ਨੇਤਰੋ ਮੇਰੋ ਹਰ ਤੋਂ ਮੈਂ ਜੋਤ ਧਰੀ ਇੱਕ, ਇਹ ਸਰੀਰ ਆ ਮੇਰੇ ਹਰ ਤੋਂ ਮੈਂ ਜੋਤ ਰੱਖੀ, ਇਹ ਸਰੀਰ ਵਿੱਚ ਵੀ ਜੋਤ ਹੈ ਨੇਤਰਾਂ ਵਿੱਚ ਵੀ ਜੋਤ ਹੈ ਦਿਮਾਗ ਵਿੱਚ ਵੀ ਇੱਕ ਜੋਤ ਕਰਮ ਕਰਦੀ ਹੈ। ਇਹ ਸਾਇੰਸ ਦਾ ਉਹਨਾਂ ਨੇ ਖੋਜ ਕਰ ਲਈ ਇਸ ਗੱਲ ਦੀ। ਇੱਕ ਜੋਤ ਸਾਡੀ ਦਿਲ ਵਿੱਚ ਹੈ ਜਿਹੜੀ ਦਿਲ ਨੂੰ ਚਲਾਉਂਦੀ ਹੈ, ਇੱਕ ਜਿੱਥੇ ਰੋਟੀ ਖਾ ਕੇ ਜਾ ਕੇ ਹਜ਼ਮ ਹੁੰਦੀ, ਇੱਕ ਜੋਤ ਇੱਥੇ ਹੈ ਜਿਹੜੀ ਰੋਟੀ ਨਹੀਂ ਹਜ਼ਮ ਕਰਦੀ। ਇਹ ਸਾਰੀ ਜੋਤ ਪਰਮਾਤਮਾ ਨੇ ਰੱਖੀ, ਜੇ ਜੋਤ ਦੇ ਅਧੀਨ ਸਾਡਾ ਸਰੀਰ ਚੱਲਦਾ ਹੈ, ਪਰ ਕਿਉਂਕਿ ਮਨੁੱਖ ਨੇ ਹਮੇਸ਼ਾ ਬਾਹਰ ਪਾਸੇ ਹੀ ਦੇਖਿਆ, ਅੱਜ ਤੱਕ ਅੰਦਰ ਸਰੀਰ ਵੱਲ ਨਹੀਂ ਦੇਖਿਆ, ਜਦੋਂ ਤੱਕ ਬਿਰਤੀ ਸਾਡੀ ਬਾਹਰ ਨੂੰ ਦੇਖਦੀ ਹੈ ਉਦੋਂ ਤੱਕ ਆਪਾਂ ਅੰਦਰ ਨਹੀਂ ਮੁੜਦੇ। ਕੋਸ਼ਿਸ਼ ਤਾਂ ਇਹ ਅੰਦਰ ਨੂੰ ਮੁੜਨ ਦਾ ਯਤਨ ਕਰੀਏ, ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਪਰਦੇਸੀ ਮਨ ਬਾਹਰ ਨੂੰ ਰਹਿੰਦਾ ਹਮੇਸ਼ਾ। ਜਿਉਂ ਬਾਲਕ ਜਨਮ ਲਿਆ, ਥੋੜਾ ਜਿਹਾ ਵੱਡਾ ਹੋਇਆ, ਘਰ ਦੇ ਕਿਸੇ ਵਡੇਰੇ ਨੇ ਬਾਹਰ ਨੂੰ ਦਿਖਾਇਆ ਸੜਕ ਤੇ, ਕਾਰਾਂ ਚੱਲਦੀਆਂ ਉਹ ਦੇਖਦਿਆਂ ਦੇਖਦਿਆਂ ਹੌਲੀ ਹੌਲੀ ਉਹਨੂੰ ਗਲੀ ਚ ਘੁਮਾਉਣ ਲੈ ਗਿਆ। ਹੁਣ ਬਾਲਕ ਛੋਟੀ ਜਿਹੀ ਉਂਗਲ ਕਰਕੇ ਆਪਣੇ ਦਾਦੇ ਨੂੰ ਨਾਨੇ ਨੂੰ ਕਹਿੰਦਾ, ਉਹ ਕਰਦਾ ਬਾਹਰ ਨੂੰ ਜਾਣਾ, ਕਹਿੰਦਾ ਚੱਲ ਬਾਹਰ। ਹੋਰ ਥੋੜਾ ਵੱਡਾ ਹੋਇਆ, ਉੱਥੇ ਗਿਆ ਫਲਾਣੇ ਥਾਂ ਗਿਆ, ਫਿਰ ਉਹਦੀ ਸੈਰ ਕੀਤੀ ਫਲਾਣੇ ਥਾਂ ਚ, ਉੱਥੇ ਸਮੁੰਦਰ ਆ ਉਹ ਦੇਖ ਜਾਂਦਾ, ਫਿਰ ਉੱਥੇ ਫੁੱਲਾਂ ਦੀਆਂ ਘਾਟੀਆਂ ਦੇਖ ਲਈਆਂ, ਅੱਗੇ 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 ਫਿਰ ਬਾਹਰਲੇ ਦੇਸ਼ਾਂ ਨਿਕਲਿਆ। ਜਦੋਂ ਬਾਹਰ ਆਇਆ ਸਾਰਾ ਕੁਛ ਦੇਖ ਦਿਖਾ ਕੇ 70 ਸਾਲ ਦਾ ਹੋ ਕੇ ਕਹਿੰਦਾ, ਕੁਛ ਨਹੀਂ ਹੈ ਦੁਨੀਆਂ ਚ। ਮਹਾਰਾਜ ਕਹਿੰਦੇ, ਮੈਂ ਤੈਨੂੰ ਛੋਟੇ ਜਿਹੇ ਹੁੰਦੇ ਨੂੰ ਕਿਹਾ ਸੀ ਇਹ ਵੀ ਕੁਛ ਨਹੀਂ ਹੈ, ਤੂੰ ਮੇਰੀ ਗੱਲ ਸੁਣੀ ਨੀ ਉਦੋਂ, ਹੁਣ ਸਵਾਸ ਮੁੱਕ ਗਏ, ਜ਼ਿੰਦਗੀ ਖਤਮ ਹੋ ਗਈ, ਐਂਡ ਦੇ ਸਮੇਂ ਤੇ ਤੂੰ ਵੀ ਕਹੀ ਜਾਂਦਾ ਕੁਛ ਨਹੀਂ, ਹੁਣ ਤਾਂ ਤੂੰ ਕਰ ਹੀ ਨਹੀਂ ਕੁਛ ਸਕਦਾ। ਇਸ ਕਰਕੇ ਸਤਿਗੁਰੂ ਕਹਿੰਦੇ ਨੇ, ਮਨੁੱਖ ਤੂੰ ਬਾਹਰ ਨੂੰ ਜਾਣ ਦੀ ਬਜਾਏ ਅੰਦਰ ਨੂੰ ਜਾਣਾ ਸ਼ੁਰੂ ਕਰ ਦਵੇ ਨਾ, ਅਤੇ ਅੰਦਰ ਦੇਖ ਸਾਡੇ ਕੀ ਕੁਛ ਹੈ, ਜੋ ਬ੍ਰਹਿਮੰਡ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਸਾਇੰਸਦਾਨ ਇੰਨੀ ਜ਼ੋਰ ਲਾ ਲਾ ਕੇ ਮੰਗਲ ਤਾਰੇ ਤੇ ਗਏ, ਸੂਰਜ ਤੇ ਕੋਈ ਜਾ ਸਕਦਾ? ਕੋਈ ਨਹੀਂ ਜਾ ਸਕਦਾ, ਕਿਉਂਕਿ ਸੂਰਜ ਤੋਂ ਜਦੋਂ ਇੱਥੋਂ 50,000 ਕਿਲੋਮੀਟਰ 1,00,000 ਕਿਲੋਮੀਟਰ ਰਾਕਟ ਉਸ ਪਾਸੇ ਨੂੰ ਹੋਇਆ, ਜਾਂ ਚਲੋ ਉਸ ਤੋਂ ਜ਼ਿਆਦਾ ਵੀ ਚਲਿਆ ਗਿਆ, ਕਈ ਵਾਰ ਭੇਜਿਆ ਸੜਕ ਕੇ ਸਵਾਹ ਹੋ ਕੇ ਥੱਲੇ ਡਿੱਗ ਪੈਂਦਾ। ਪਰ ਕੀ ਤੁਸੀਂ ਜਾਣਦੇ ਕਿ ਰੱਬ ਦੇ ਪਿਆਰੇ ਸੂਰਜ ਨੂੰ ਸਾਹਮਣੇ ਖੜਾ ਕਰ ਲੈਂਦੇ ਨੇ, ਕਿਉਂਕਿ ਸੂਰਜ ਗੁਰਮੁਖਾਂ ਨੂੰ ਨਾਮ ਜਪਣ ਵਾਲਿਆਂ ਨੂੰ ਸਾੜਦਾ। ਪਰ ਇਹ ਗੱਲ ਹੈ ਬਹੁਤ ਉਚੇਰੀ ਵੱਡੀ, ਜਿੱਥੋਂ ਬੁੱਧੀ ਸਾਡੀ ਜਵਾਬ ਦੇ ਜਾਂਦੀ ਵੀ ਇਹ ਗੱਲ ਨਹੀਂ ਹੋ ਸਕਦੀ। ਪਰ ਸੰਗਤ ਵਿੱਚ 2-4 ਬੰਦੇ ਐਸੇ ਬੈਠੇ ਨੇ ਜਿਨ੍ਹਾਂ ਨੇ ਉਹ ਚੀਜ਼ ਨੂੰ ਦੇਖਿਆ। ਇਹ ਨਹੀਂ ਕਿ ਸਾਡੇ 'ਚ ਵਿਦਿਆਰਥੀ ਵੱਡਾ ਨਹੀਂ ਬੈਠਾ, ਕੋਈ PhD ਵਾਲੇ ਹੀ ਬੈਠੇ ਇੱਥੇ, ਜਿਹੜੇ ਹਲੇ ਵਿਚਾਰੇ ਜਿਨ੍ਹਾਂ ਨੇ ਹੁਣ ਨਵਾਂ ਨਵਾਂ ਹੀ ਸ਼ੁਰੂ ਕੀਤਾ ਇੱਧਰ ਨੂੰ ਕੰਮ, ਉਹ ਕਹਿਣਗੇ ਇਹ ਕਿੱਦਾਂ ਹੋ ਸਕਦਾ। ਤੁਸੀਂ ਇਹ ਨਹੀਂ ਕਹਿ ਸਕਦੇ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜ ਕੇ ਕਹੋ ਵੀ ਇਹ ਕੀ ਨਹੀਂ ਕਰ ਸਕਦੇ। ਮਹਾਰਾਜ ਸਭ ਕੁਛ ਕਰ ਸਕਦੇ ਆ। ਗੁਰੂ ਨਾਨਕ ਦੇਵ ਜੀ ਨੇ ਬਗਦਾਦ ਵਾਲੇ ਪੀਰ ਦੇ ਲੜਕੇ ਨੂੰ ਨਹੀਂ ਦਿਖਾਇਆ, ਪਾਤਾਲਾ ਪਾਤਾਲ ਲਾਥੇ ਆਗਾਸਾਂ ਆਗਾਸ, ਸਾਰੇ ਹੀ ਘੁਮਾਤਾ ਸੀ ਮਹਾਰਾਜ ਨੇ। ਕਹਿੰਦਾ ਮਹਾਰਾਜ 25 ਸਾਲ ਹੋ ਗਏ ਆਇਆਂ ਨੂੰ, ਮੈਂ ਤਾਂ ਥੱਕ ਗਿਆ। ਕਹਿੰਦੇ ਅੱਛਾ। ਕਹਿੰਦੇ ਅੱਬਾ ਹਜ਼ੂਰ ਵੀ ਉਡੀਕਦੇ ਹੋਣੇ ਮੇਰੇ। ਕਹਿੰਦੇ ਚੱਲੀਏ? ਕਹਿੰਦੇ ਹਾਂ ਮਹਾਰਾਜ, ਬਾਟਾ ਵੀ ਹੁਣ ਤਾਂ ਪ੍ਰਸ਼ਾਦ ਦਾ ਭਰ ਗਿਆ। ਜਦੋਂ ਆਏ ਬਾਟਾ ਪ੍ਰਸ਼ਾਦ ਦਾ ਭਰਿਆ ਹੋਇਆ ਲੈ ਕੇ, ਪਿਤਾ ਉਹਦਾ ਕਹਿਣ ਲੱਗਾ, ਮੁੜ ਵੀ ਆਏ, ਇਹਨਾਂ ਚ ਦੇਖ ਵੀ ਆਏ। ਕਹਿੰਦੇ ਪਿਤਾ ਜੀ, ਮਿੰਟ ਤਾਂ 2 ਸਾਲ ਹੋ ਗਏ ਗਏ ਨੂੰ। ਉਹ ਕਹਿੰਦੇ ਪੁੱਤ, ਹਲੇ ਮਿੰਟ ਤਾਂ ਤੈਨੂੰ 2 ਹੋਏ ਨੇ। ਦੇਖੋ ਇਹਨੂੰ ਕਹਿੰਦੇ ਮਾਇਆ, ਇੱਧਰ ਮਿੰਟ 2 ਹੋਏ ਨੇ, ਉੱਧਰ 2 ਸਾਲ ਦਿਖਾ ਤੇ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਕਿ ਜੀਵ ਜਿਹੜਾ ਕਰਮ ਕਰਦਾ ਹੈ ਉਹਦੇ ਵਿੱਚ ਸੁਤੰਤਰ ਹੈ, ਪਰ ਕਰਮ ਭੋਗਣ ਨੂੰ ਫਿਰ ਇਹਨੂੰ ਭੋਗਣਾ ਹੀ ਪੈਂਦਾ, ਉਦੋਂ ਪਤੰਤਰ ਹੈ, ਉਦੋਂ ਅਧੀਨ ਹੈ। ਲਿਖੇ ਹੋਏ ਮਸਤਕ ਦੇ ਉੱਤੇ ਅੱਖਰਾਂ ਸਮੇਤ ਗੱਲ ਬਣਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਨ ਇਹ ਲਿਖੇ ਤਿਸ ਸਿਰ ਨਾਹੇ, ਇਹ ਪੰਕਤੀ ਅੱਗੇ ਚੱਲ ਕੇ ਆਉਂਦੀ ਹੈ। ਮੱਥੇ ਉੱਤੇ ਜਿਸ ਪਰਮਾਤਮਾ ਨੇ ਸਾਡੇ ਲੇਖ ਲਿਖੇ ਨੇ ਨਾ, ਉਹਦੇ ਮੱਥੇ ਉੱਤੇ ਨਹੀਂ ਲਿਖੇ ਹੋਏ। ਲਿਖਦਾ ਤਾਂ ਲੇਖ ਵਧਾਤਾ ਹੀ ਹਨ ਬ੍ਰਹਮਾ, ਵਾਹਿਗੁਰੂ ਦੇ ਹੁਕਮ ਅਨੁਸਾਰ।
पर असल में सतगुरु कहने सारे जीव अखरां दे अधीन ने, मस्तक ते लिखे हुए कर्मां दे अनुसार ही जीव नाम जपदा, अथवा प्रतख भी अखरां करके ही नाम जपया जांदा। पहला जे मस्तक ते वाहेगुरु लिखिया कि बंदा वाहेगुरु जपेगा, जदों उन्हें मस्तक ते लिखिया ता ओही अखर फिर अपनी जुबान ते आउंदा, सतनाम श्री वाहे गुरु साहिब जी, सतनाम श्री वाहे गुरु साहिब जी। हुण तुसीं उही नहीं बोलिया, कई विच इह जिहे होणगे नहीं बोलिया जिन्हां ने, क्योंकि मस्तक ते लिखिया। महाराज कहने अखरी नाम, अखरां करके ही नाम जपया जांदा है, ते अखरां करके ही अखरी सालाह, अखरां करके परमात्मा दी शलाघा सिफत कीती जांदी है। अखरां नाल लिख लिख के अखरां राही अगे की कृपा हुंदी, अखरी ज्ञान गीत गुण गाह, अखरां राही कहने ज्ञान हुंदा है। अखर ही तां जिहड़े सारे पासे आपां लैके जांदे ने, वास्तव दे दुनिया अंदर किसी चीज का कोई नौ नहीं, पर मनुख ने उहदा नौ रखिया अपनी समझ जोकरा करन लई। वास्तव जे मैं कहां कि जिहड़ा सेब है इहदा नाम सेब नहीं, इह तां आपां इक उह निशानी वजों इहनूं सेब रखदे, जिवें क्लास दे विच विद्यार्थी ने उहनां दा नौ वखरा वखरा पर रोल नंबर रख लिया है, एक दो तीन रोल नंबर पांच, हां जी हुण पांच ते ही चल पिया, नौ उहदा होर है पर पांच ते ही चल पिया, पांच नंबर बोलो तो वह खड़ा हो जाता है, क्योंकि उन्हें एक नाम फिक्स करता। इसे तरह दुनिया ने संसार ने हरेक चीज का एक एक नाम रख के उहदी डिक्शनरी बनाती और दुनिया में सारे गल फैलाती। वास्तव दे चो जिहड़ा उत्ते है ਉਹ ਜਿਹੜਾ ਸਾਹਮਣੇ ਹੈ ਕਹਿੰਦੇ ਉਹ ਕੀ ਕੁਛ ਵੀ ਨਹੀਂ, ਹੁਣ ਉਹਦਾ ਨਾਂ ਰੱਖਿਆ ਚੰਦ ਚੰਦਰਮਾ। ਦੁਨੀਆਂ ਨੂੰ ਕਹਿਤਾ ਉਹ ਜਿਹੜਾ ਉੱਤੇ ਹੈ ਨਾ ਚਮਕਦਾ ਜਿਹਾ, ਉਹਦਾ ਕੋਈ ਨਾਂ ਤਾਂ ਨਹੀਂ ਸੀ, ਪਰ ਦੁਨੀਆਂ ਨੇ ਉਹਦਾ ਨਾਂ ਚੰਦਰਮਾ ਰੱਖਿਆ, ਲੋਕਾਂ ਨੇ ਨਾਮ ਰੱਖਿਆ। ਵਾਸਤਵ ਦੇ ਵਿੱਚ ਜੇ ਦੁਨੀਆਂ ਅੰਦਰ ਕੋਈ ਬਾਲਕ ਜਨਮ ਲਵੇ ਉਹਦਾ ਨਾਂ ਨਾ ਰੱਖੀਏ, ਸਾਰੇ ਜਣੇ ਕੀ ਕਹਾਂਗੇ, ਉਹ ਆ ਗਿਆ, ਉਹ ਚਲਿਆ ਗਿਆ, ਜਾਂ ਵੱਧ ਉਦੋਂ ਮੁੰਡਾ ਕਹਾਂਗੇ ਕਿ ਘਰਦਿਆਂ ਨੌ ਨੀ ਰੱਖਿਆ ਤੇਰਾ ਨਾਂ, ਉਹ ਕਾਕਾ ਗੱਲ ਸੁਣ ਤੇਰਾ ਨੌ ਨੀ ਰੱਖਿਆ। ਇਸ ਕਰਕੇ ਪਰਮਾਤਮਾ ਦੇ ਨੌ ਵੀ ਉਹਦੀ ਕਿਰਤ ਮੁਤਾਬਕ ਪੈ ਗਏ, ਕਈ ਨਾਮ ਉਹਦੇ ਕਿਰਤਮ ਨਾਮ ਨੇ, ਕਈ ਨਾਮ ਉਹਦੇ ਹੋਰ ਤਰ੍ਹਾਂ ਦੇ ਨੇ, ਕਈ ਨਾਮ ਉਹਦੇ ਹੋਰ ਤਰ੍ਹਾਂ ਦੇ ਨੇ। ਸੋ ਇਸ ਕਰਕੇ ਮਹਾਰਾਜ ਕਹਿੰਦੇ ਨੇ ਵਾਹਿਗੁਰੂ ਅਕਾਲ ਪੁਰਖ ਨੂੰ ਅੱਖਰਾਂ ਰਾਹੀਂ ਹੀ ਜਾਣਿਆ ਜਾਂਦਾ ਹੈ, ਅੱਖਰਾਂ ਰਾਹੀਂ ਹੀ ਗਿਆਨ ਹੁੰਦਾ ਹੈ, ਅੱਖਰਾਂ ਕਰਕੇ ਹੀ ਗੀਤਾਂ ਦਾ ਗਾਇਨ ਹੁੰਦਾ ਹੈ, ਅਤੇ ਅੱਖਰਾਂ ਦੁਆਰਾ ਹੀ ਗੁਣਾਂ ਦਾ ਗਾਹ ਤੋਂ ਭਾਵ ਵਿਚਾਰ ਹੁੰਦਾ ਹੈ। ਕੋਈ ਵੀ ਇਹੋ ਜਿਹਾ ਪਦਾਰਥ ਨਹੀਂ ਜਿਹਦਾ ਲਿਖਣਾ ਬੋਲਣਾ ਪੜ੍ਹਨਾ ਅੱਖਰਾਂ ਤੋਂ ਬਿਨਾਂ ਹੋ ਸਕੇ, ਹੈ ਸਭ ਕੁਝ ਸ਼ਬਦ ਦੇ ਅਧੀਨ ਹੀ। ਹੁਣ ਵੇਦ ਸ਼ਾਸਤਰਾਂ ਤੋਂ ਲੈ ਕੇ ਜਿੰਨੇ ਵੀ ਧਾਰਮਿਕ ਗ੍ਰੰਥ ਨੇ ਉਹਨਾਂ ਦੁਆਰਾ ਪਰਮਾਤਮਾ ਦਾ ਗਿਆਨ ਗੁਣਾਂ ਦੀ ਵਿਚਾਰ ਪ੍ਰਾਪਤ ਹੁੰਦੀ, ਉਹ ਸਾਰੇ ਅੱਖਰਾਂ ਵਿੱਚ ਹੀ ਨੇ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਅੱਖਰਾਂ ਦੇ ਉੱਤੇ ਚੱਲ ਕੇ ਹੀ ਆਪਾਂ ਅੱਗੇ ਅੱਗੇ ਵੱਧਦੇ ਹਾਂ, ਕਦੇ ਇਸ ਗੱਲ ਵੱਲ ਵਿਚਾਰ ਨਹੀਂ ਕੀਤੀ ਆਪਾਂ ਨੇ ਕਿ ਅੱਖਰਾਂ ਦੇ ਉੱਤੇ ਹੀ ਚੱਲਦੇ ਹਾਂ ਆਪਾਂ। ਹੁਣ ਵੀ ਅੱਖਰ ਹੀ ਬੋਲ ਰਹੇ ਹਾਂ, ਅੱਖਰ ਹੀ ਸਮਝ ਰਹੇ ਹਾਂ,